ਮੇਰੇ ਵਸੇਬ ਦੇ ਮੇਰੇ ਮੁਲਕ ਦੇ ਤਮਾਮ ਮੁਲਕਾਂ ਦੇ ਵੀਰਾਵੋ ਜਿਹੜੇ ਸਰੈਕੀ ਸਮਝ ਦੋ ਅਤੇ ਸਰੈਕੀ ਬੁਲੇ ਦੋ ਅਸਲਾਮ ਅਲੈਕੁਮ। ਮੈਂ ਮਹਿਕਮਾ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਅਤੇ ਮੈਂ ਇੱਕ ਤੱਕ ਉਹ ਹਾਲਾਤ ਦੱਸੇ ਨਾ ਜਿਹੜਾ ਥਾਣੇ ਦੇ ਵਿੱਚ ਸਿਪਾਹੀ ਨਾਲ ਗੁਜ਼ਰਦੇ ਨੇ। ਉਹ ਵਾਲੇ ਨਾਲ ਇੱਕ ਨਜ਼ਮ ਕਿ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ, ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ, ਥਾਣੇ 'ਤੇ ਤੈਨਾਤ ਜੋ ਹਾਂ ਮਤਾਹਿਤ ਕੁੱਲ ਕੈਨਾਤ ਦਾ ਹਾਂ, ਸਾਰਾ ਡੇ ਨਿਗਰਾਨੀ ਕਰਦਾ ਸੰਤਰੀ ਹਵਾਲਾਤ ਦਾ ਹਾਂ, ਹਰ ਬੰਦੇ ਕੋ ਪਰਖ ਮੈਂ ਗਿੰਦਾ ਮਾਹਿਰ ਨਫਸੀਆਤ ਦਾ ਹਾਂ, ਅਫਸਰ ਅੰਦਰ ਬਾਹਿਰ ਆਵੇ ਛਿੱਕ ਸਲੂਟ ਮਰੇਂਦਾ ਪਿਆ, ਅਤੇ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ। ਲਾ ਐੱਸ ਐੱਚ ਓ ਤੂੰ ਮਦ ਮੁਹਰਰ ਦੜਕੇ ਸਾਰੇ ਦਿੰਦੇ ਹਨ, ਲਾ ਐੱਸ ਐੱਚ ਓ ਤੂੰ ਮਦ ਮੁਹਰਰ ਦੜਕੇ ਸਾਰੇ ਦਿੰਦੇ ਹਨ, ਥੋੜ੍ਹੀ ਜਿਹੀ ਕੋਤਾ ਹੀ ਸੀ ਵੇ ਰੱਪੜ ਚਾ ਲਿਖਵੇਂਦੇ ਹਨ, ਬਣਾ ਅਤੇ ਚਿੱਠਾ ਗਿੱਠ ਵਰਕੇ ਡਿਪਟੀ 'ਤੇ ਪੇਸ਼ ਕਰੇਂਦੇ ਹਨ, ਤਨਖਾਹ ਕਟਵਾ ਅਤੇ ਬੱਚਿਆਂ ਦੀ ਅਰਦਾਸਾਂ ਰੱਬ ਕੂੜੇਂਦਾ ਪਿਆ, ਅਤੇ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ। ਅਤੇ ਇਹ ਉਹ ਮੈਂ ਗਾਲ ਬਿਆਨ ਕਰਦਾ ਪਿਆ ਕਿ ਜਿਸ ਵਕਤ ਥਾਣੇਦਾਰ ਮੁਦੀਕ ਨੂੰ ਪੈਸੇ ਗਿਣੇ ਹਨ ਅਤੇ ਸਿਪਾਹੀ ਕਵਾਦੇ ਵੀ ਅਲਵਾਉਣਾ ਨਹੀਂ, ਇਹ ਵੱਡੇ ਅਫਸਰ ਦਾ ਹੁਕਮ ਹੈ, ਅਤੇ ਅੱਗੇ ਬਾਹਰੋਂ ਬਾਹਰ ਲਾਹੌਰ ਦੀ ਟਿਕਟ ਥਾਣੇਦਾਰ ਕਟੇਂਦਾ ਪਏ, ਨਾਲ ਸਿਪਾਹੀ ਤਿਲ ਫੁਲ ਕਹਿ ਨਹੀਂ ਸੁੱਕੇ 'ਤੇ ਰਗੜੇਂਦਾ ਪਏ, ਦਾਲ ਫਰਾਈ ਸਬਜ਼ੀ ਤਾਜ਼ੀ ਰਾਜ਼ੀ ਯਾਰ ਕਰੇਂਦਾ ਪਏ, ਹਾਂ ਕੁਰਬਾਨੀ ਦਾ ਮੈਂ ਬੱਕਰਾ ਨਿਤ ਕੁਰਬਾਨੀ ਦੇਂਦਾ ਪਿਆ, ਅਤੇ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ। ਅਤੇ ਅੱਗੇ ਬਾਹਰੋਂ ਬਾਹਰ ਲਾਹੌਰ ਦੀ ਟਿਕਟ ਥਾਣੇਦਾਰ ਕਟੇਂਦਾ ਪਏ, ਨਾਲ ਸਿਪਾਹੀ ਤਿਲ ਫੁਲ ਕਹਿ ਨਹੀਂ ਸੁੱਕੇ 'ਤੇ ਰਗੜੇਂਦਾ ਪਏ, ਦਾਲ ਫਰਾਈ ਸਬਜ਼ੀ ਤਾਜ਼ੀ ਰਾਜ਼ੀ ਯਾਰ ਕਰੇਂਦਾ ਪਏ, ਹਾਂ ਕੁਰਬਾਨੀ ਦਾ ਮੈਂ ਬੱਕਰਾ ਨਿਤ ਕੁਰਬਾਨੀ ਦੇਂਦਾ ਪਿਆ, ਅਤੇ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ। ਅਤੇ ਮਜ਼ਲੂਮ ਸਿਪਾਹੀ ਸੂਬੇ ਦਾ ਹਰ ਦੌਰ ਦੇ ਵਿੱਚ ਰਗੜੀਂਦਾ ਪਏ, ਮਜ਼ਲੂਮ ਸਿਪਾਹੀ ਸੂਬੇ ਦਾ ਹਰ ਦੌਰ ਦੇ ਵਿੱਚ ਰਗੜੀਂਦਾ ਪਏ, ਕੋਤਾਹੀ ਹੈ ਜੇ ਅਫਸਰ ਦੀ ਬੰਦ ਜੇਲ੍ਹ ਸਿਪਾਹੀ ਥੀਂਦਾ ਪਏ, ਕਾਰਨਾਮਾ ਸਿਪਾਹੀ ਦਾ ਨਾ ਅਫਸਰ ਦਾ ਲਿਖਵੀਂਦਾ ਪਏ, ਗਾਲੀਸ਼ਨ ਸਭ ਬਾਤਿਨ ਇਹ ਜੇ ਜ਼ਾਹਿਰ ਅਰਜ਼ ਕਰੇਂਦਾ ਪਿਆ, ਅਤੇ ਔਖੀ ਹੈ ਸਿਪਾਹੀ ਗੀਰੀ ਦੇਖੋ ਯਾਰ ਕਰੇਂਦਾ ਪਿਆ। ਆਖਰੀ ਅਤੇ ਅਹਿਮ ਮਸਲਾ ਸਿਪਾਹੀ ਦਾ ਕਿਹਾ ਹੈ ਕਿ ਘਰ ਵੰਨਾਂ ਦੀ ਫੁਰਸਤ ਕਹਿਣੀ ਜ਼ਾਲੀ ਨਿਤ ਪਿਟੇਂਦਿਆਂ ਪੈਣ, ਘਰ ਵੰਨਾਂ ਦੀ ਫੁਰਸਤ ਕਹਿਣੀ ਜ਼ਾਲੀ ਨਿਤ ਪਿਟੇਂਦਿਆਂ ਪੈਣ, ਅਤੇ ਝੋਲੀ ਚੋ ਅਤੇ ਬਦ ਦੁਆਵਾਂ ਮੁਨਸ਼ੀ ਭੂ ਉਡੇਂਦਿਆਂ ਪੈਣ, ਅਤੇ ਸ਼ਾਬਾ ਸਹੀ ਨੇ ਜ਼ਾਲੀ ਦੀ ਜਿਹੜੀਆਂ ਸਾਡੇ ਨਾਲ ਨਿਭੇਂਦਿਆਂ ਪੈਣ, ਤਬਸੋ ਮੌਕਾ ਵਕਤ ਲੰਘਾ ਅਤੇ ਮਨਸਬੀ ਫਰਜ਼ ਨਿਭੇਂਦਾ ਪਿਆ, ਔਖੀ ਹੈ ਸਿਪਾਹੀ ਗਿਰੀ ਦੇਖੋ ਯਾਰ ਕਰੇਂਦਾ ਪਿਆ।